ਸਤਿ ਸ਼੍ਰੀ ਅਕਾਲ ਜੀ। ਅੱਜ ਕਰਾਂਗੇ ਆਪਾਂ ਕਾਰ ਵਾਸ਼। ਆਜੋ ਫਿਰ ਕੱਢਦੇ ਇਹਨੂੰ ਬਾਹਰ ਪਹਿਲਾਂ। ਮੈਟ ਆਪਾਂ ਇਹਦੇ ਬਾਹਰ ਕੱਢ ਲਿਆ ਪਹਿਲਾਂ ਹੀ। ਹੁਣ ਚੱਕਾਂਗੇ ਵਾਈਪਰ। ਇਹ ਹੈ ਜੀ ਆਪਣਾ ਪਾਵਰ ਵਾਸ਼ਰ। ਉਹ ਪਾਣੀ ਵਾਲੀ ਪੈਪ ਆਪਾਂ ਪਾਣੀ ਵਾਲੀ ਇੱਥੇ ਲਾਉਣੀ ਇਹਦੇ ਵਿੱਚ ਵਾਟਰ ਇਨਲੈਟ। ਪੈਪ ਲੱਗ ਚੁੱਕੀ ਹੈ ਜੀ। ਹੁਣ ਆਪਾਂ ਪਹਿਲਾਂ ਪਿੱਛੋਂ ਕਰਕੇ ਆਵਾਂਗੇ ਪਾਣੀ ਆਉਣ। ਹੁਣ ਇਹਦਾ ਆਪਾਂ ਲਾਵਾਂਗੇ ਜੀ ਪਲੱਗ ਇਹਦੇ ਵਿੱਚ। ਤਾਰ ਇਹਦੀ ਛੋਟੀ ਆ, ਸੋ ਆਪਾਂ ਐਕਸਟੈਂਸ਼ਨ ਲਾਈ ਆ ਤੇ ਚੱਲ ਪਿਆ। ਹੋਰ ਮੇਨ ਗੱਲ ਇਹਦੇ 'ਚ ਹੁਣ ਪ੍ਰੈਸ਼ਰ ਬਣ ਚੁੱਕਿਆ ਤੇ ਬੰਦ ਹੋ ਗਿਆ ਵਾ। ਤੋ ਫਿਰ ਚੈੱਕ ਕਰਾਂਗੇ ਇਹਦੀ ਗਨ। ਸਰ ਪਾਣੀ 2-3 ਮਿੰਟ ਪ੍ਰੈਸ਼ਰ ਬਣਾ ਲੈਣਾ। ਸੋ ਪ੍ਰੈਸ਼ਰ ਠੀਕ ਹੈ। ਇਹ ਹੈ ਜੀ ਮੇਨ ਗਨ ਇਹਦੀ ਪ੍ਰੈਸ਼ਰ ਬਣਾਉਣੀ ਆ। ਆਪਾਂ ਕਰਾਂਗੇ ਫਿਕਸ ਇਹਦੇ ਵਿੱਚ। ਇਹਦੇ 'ਚ ਪੈਣਾ ਜੀ ਆਪਣਾ ਕਾਰ ਵਾਸ਼ ਲਿਕਵਿਡ। ਇਹ ਹੈ ਜੀ ਆਪਣਾ ਸਨੋ ਫੋਮ ਪਲਾਸਟਰ। ਇਹਦੇ 'ਤੇ ਫੋਟੋ ਬਣੀ ਆ, ਇਹੋ ਜਿਹੀ ਫੋਮ ਕੱਢੂਗਾ ਇਹ ਆਪਾਂ ਪਾਣੀ 'ਚ ਮਿਕਸ ਕਰਾਂਗੇ ਇਹਦੇ ਵਿੱਚ ਪਾ ਕੇ। ਸੋ ਇਹਦੇ 'ਚ ਅੱਧਾ ਕੁ ਪਾਣੀ ਦਾ ਕਰ ਲਿਆ। ਇਹਦੇ ਵਿੱਚ ਹੁਣ ਆਪਾਂ ਪਾਉਣਾ ਲਿਕਵਿਡ। ਬਾਕੀ ਚਲਾ ਦੇਣਾ ਕੈਪ। ਇਹਦੀ ਹੁੰਦੀ ਹੈ ਜੀ ਅਟੈਚ। ਇਹ ਹੈ ਜੀ ਪਹਿਲਾਂ ਇੱਕ ਲੁੱਕ, ਦੇਖ ਸਕਦੇ ਹੋ ਮਿੱਟੀ। ਸਾਰਿਆਂ ਨਾਲੋਂ ਪਹਿਲਾਂ ਕਰਾਂਗੇ ਆਪਾਂ ਟਾਇਰ ਵਾਸ਼। ਇਹ ਹੈ ਜੀ ਟਾਇਰ ਵਾਸ਼ ਕਲੀਨਰ, ਵੀਲ ਕਲੀਨਰ ਵੀ ਹੈ ਨਾਲ। ਇਹ ਮੇਨ ਚੀਜ਼ ਰਹਿ ਗਈ ਸੀ ਜਿਹੜੀ ਸਾਰਿਆਂ ਨਾਲੋਂ ਵੱਧ ਲੋੜ ਆ। ਸੋ ਪਹਿਲਾਂ ਪਾਣੀ
ਇਸ ਤੋਂ ਬਾਅਦ ਲੌਕ ਖੋਲਾਂਗੇ, ਲਿਕਵਿਡ ਮਾਰ ਕੇ ਬੁਰਸ਼ ਦੀ ਵਾਰੀ ਚੰਗੀ ਤਰ੍ਹਾਂ ਕੰਮ ਝੱਗੋ ਝੱਗ ਕਰਕੇ ਹੁਣ ਕਰਾਂਗੇ ਆਪਾਂ ਨੂੰ ਵਾਸ਼। ਇਸੇ ਤਰ੍ਹਾਂ ਹੁਣ ਆਪਾਂ ਬਾਕੀ ਤਿੰਨੇ ਟਾਇਰ ਵੀ ਧੋਵਾਂਗੇ। ਜੀ ਟਾਇਰ ਵਾਸ਼ ਆਪਣੇ ਹੋ ਚੁੱਕੇ ਆ, ਦੇਖ ਸਕਦੇ ਹੋ। ਹੁਣ ਆਪਾਂ ਮਾਰਾਂਗੇ ਪਾਣੀ ਸਾਰੀ ਦੇ ਤੇ ਫਿਰ ਸੋਪ। ਲਓ ਜੀ ਪਾਣੀ ਮਾਰਤਾ ਆਪਾਂ। ਮਾਰਨ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਸੋਪ ਪਾਵਾਂਗੇ ਇਹਦੇ ਵਿੱਚ ਬਾਲਟੀ ਦੇ। ਸੋ ਹੁਣ ਆਪਾਂ ਇਹਦੇ 'ਚ ਪਾਉਣਾ ਪਾਣੀ, ਇਹਦੀ ਹੋਜ਼ ਕਰਾਂਗੇ ਮੂਹਰੋਂ ਰਿਮੂਵ। ਇਹ ਹੈ ਜੀ ਪ੍ਰੈਸ਼ਰ ਵਾਲੀ ਹੋਜ਼। ਸੋ ਬਾਲਟੀ 'ਚ ਪਾਵਾਂਗੇ ਪਾਣੀ। ਅੱਧੀ ਕੁ ਬਾਲਟੀ ਪਾਣੀ ਦੀ ਕਰਕੇ ਇਹਦੇ 'ਚ ਆਪਾਂ ਸੁੱਟਾਂਗੇ ਆਪਣਾ ਸਾਫ਼ ਕਰਨ ਵਾਲਾ। ਇਹਨੂੰ ਡਿਪ ਕਰ ਦਾਂਗੇ।
ਇਹ ਡਿਪ ਹੋ ਗਿਆ। ਹੁਣ ਆਪਾਂ ਕਰਨਾ ਜੀ ਇਹਨੂੰ ਅਟੈਚ ਉਹਦੇ ਨਾਲ। ਇਹ ਟੇਢਾ ਕਰਕੇ ਲਓ ਜੀ, ਇਹ ਹੋ ਗਿਆ ਹੁਣ ਅਟੈਚ। ਹੁਣ ਆਪਾਂ ਕਰਾਂਗੇ ਸੋਪ ਵਾਸ਼ ਕਾਰ ਦੀ। ਦੇਖ ਸਕਦੇ ਹੋ ਸੋਪ ਬਹੁਤ ਹੱਦ ਤੱਕ ਮਿੱਟੀ ਲਾ ਗਿਆ ਉੱਪਰੋਂ, ਬਟ ਫਿਰ ਵੀ ਇੱਕ ਵਾਰੀ ਆਪਾਂ ਹੱਥ ਨਾਲ ਵਾਸ਼ ਵੀ ਕਰਾਂਗੇ ਜ਼ਰੂਰ, ਜਿਹੜਾ ਸੋਪ ਆਪਾਂ ਬਕਟ 'ਚ ਪਾਇਆ ਸੀ।
ਹਾਂਜੀ ਹੁਣ ਇਸ ਤੋਂ ਪਹਿਲਾਂ ਸੂਪ ਸੁੱਕੇ ਤੇ ਆਪਾਂ ਪਾਣੀ ਮਾਰੀਏ, ਕਰਦੇ ਹਾਂ ਪਾਣੀ ਮਾਰਨਾ ਸ਼ੁਰੂ। ਹਾਂਜੀ ਪਾਣੀ ਵੱਜ ਚੁੱਕਿਆ। ਜਿੰਨਾ ਚਿਰ ਡਰਾਈ ਹੁੰਦੀ ਆ ਆਪਾਂ ਧੋਣੇ ਆ ਮੈਟ। ਪਹਿਲਾਂ ਮਾਰਾਂਗੇ ਇਹਨਾਂ ਤੇ ਪਾਣੀ। ਇਹ ਹੈ ਜੀ ਆਪਣਾ ਮਲਟੀਪਰਪਸ ਕਲੀਨਰ।
ਸੂਪ ਮਾਰਤਾ ਜੀ, ਸੁੱਕ ਚੱਲਿਆ ਸੂਪ। ਇਸ ਤੋਂ ਪਹਿਲਾਂ ਆਪਾਂ ਇਹਨੂੰ ਸਾਫ਼ ਕਰ ਦਾਂਗੇ। ਆਪਣੇ ਸਾਫ਼ ਹੋ ਚੁੱਕੇ ਆ ਜੀ, ਗੱਡੀ ਵੀ ਡਰਾਈ ਹੋ ਰਹੀ ਆ। ਇਹਨੂੰ ਆਪਾਂ ਹੋਰ ਡਰਾਈ ਕਰਾਂਗੇ। Bye.